ਜਾਵਾ ਵਿੱਚ ਮੈਥਡਸ ਉੱਤੇ ਸਪੋਕਨ ਟਿਊਟੋਰੀਅਲ ਵਿੱਚ ਤੁਹਾਡਾ ਸਵਾਗਤ ਹੈ। ਇਸ ਟਿਊਟੋਰੀਅਲ ਵਿੱਚ ਅਸੀਂ ਸਿੱਖਾਂਗੇ ਮੈਥਡਸ ਨੂੰ ਬਣਾਉਣਾ ਅਤੇ ਮੈਥਡ ਨੂੰ ਕਾਲ ਕਰਨਾ। ਇੱਥੇ ਅਸੀਂ ਵਰਤੋਂ ਕਰ ਰਹੇ ਹਾਂ ਉਬੁੰਟੂ ਵਰਜਨ 11.10 ਜੇਡੀਕੇ 1.6 ਅਤੇ ਇਕਲਿਪਸ 3.7 ਇਸ ਟਿਊਟੋਰਿਅਲ ਨੂੰ ਸਮਝਣ ਲਈ ਤੁਹਾਨੂੰ ਗਿਆਨ ਹੋਣਾ ਚਾਹੀਦਾ ਹੈ ਕਿ ਇਕਲਿਪਸ ਵਿੱਚ ਸਧਾਰਨ ਜਾਵਾ ਪ੍ਰੋਗਰਾਮ ਕਿਵੇਂ ਲਿਖੀਏ, ਕੰਪਾਇਲ ਅਤੇ ਰਨ ਕਰੀਏ। ਜੇਕਰ ਨਹੀਂ ਤਾਂ ਸਬੰਧਤ ਟਿਊਟੋਰਿਅਲ ਲਈ ਸਾਡੀ ਵਿਖਾਈ ਗਈ ਵੇਬਸਾਈਟ ਉੱਤੇ ਜਾਓ। ਜਾਵਾ ਮੇਥਡ ਸਟੇਟਮੇਂਟ ਦਾ ਇੱਕ ਢੇਰ ਹੈ ਜੋ ਨਿਰਧਾਰਿਤ ਆਪਰੇਸ਼ਨ ਪਰਫਾਰਮ ਕਰਦਾ ਹੈ। ਹੁਣ ਮੇਥਡ ਲਿਖੋ। ਇਕਲਿਪਸ ਵਿੱਚ ਮੈਂ ਪਹਿਲਾਂ ਹੀ ਇੱਕ ਪ੍ਰੋਜੇਕਟ ਮੇਥਡ ਬਣਾਇਆ ਹੈ। ਪ੍ਰੋਜੇਕਟ ਵਿੱਚ ਮੈਂ ਮੈਥੋਡੇਮੋ ਨਾਮਕ ਜਾਵਾ ਕਲਾਸ ਬਣਾਇਆ ਹੈ। ਕਲਾਸ ਵਿੱਚ ਮੇਨ ਮੇਥਡ ਦੇ ਬਾਹਰ ਅਸੀਂ ਇੱਕ ਮੇਥਡ ਲਿਖਾਂਗੇ। ਹੁਣ ਟਾਈਪ ਕਰੋ ਵੋਇਡ ਮੇਥਡ ਦਾ ਨਾਮ ਹੈ ਡਿਸਪਲੇਮੈਸੇਜ ਪੈਰੇਂਥੀਸਿਸ enter ਦਬਾਓ ਅਤੇ ਕਰਲੀ ਬਰੈਕੇਟਸ। ਮੇਥਡ ਵੈਲਿਊਜ ਨੂੰ ਰਿਟਰਨ ਕਰ ਸਕਦਾ ਹੈ, ਪਰੰਤੂ ਜੇਕਰ ਤੁਸੀਂ ਨਹੀਂ ਚਾਹੁੰਦੇ ਕਿ ਮੇਥਡ ਵੈਲਿਊਜ ਨੂੰ ਰਿਟਰਨ ਕਰੇ ਤਾਂ ਕੀਵਰਡ ਵੋਇਡ ਵਰਤੋ। ਹੁਣ ਕਰਲੀ ਬਰੈਕੇਟਸ ਦੇ ਅੰਦਰ ਮੈਸੇਜ ਨੂੰ ਪ੍ਰਿੰਟ ਕਰੋ। ਹੁਣ ਟਾਈਪ ਕਰੋ ਸਿਸਟਮ ਡੋਟ ਆਉਟ ਡੋਟ ਪ੍ਰਿੰਟਲਨ ਹੈਲੋ ਮੈਥਡ। ਹੁਣ ਅਸੀਂ ਇੱਕ ਮੇਥਡ ਲਿਖਿਆ ਹੈ। ਹੁਣ ਅਸੀਂ ਇਸ ਮੇਥਡ ਨੂੰ ਕਾਲ ਕਰਾਂਗੇ। ਮੇਨ ਮੇਥਡ ਵਿੱਚ ਅਸੀਂ ਕਲਾਸ ਮੈਥੋਡੇਮੋ ਦਾ ਇੱਕ ਆਬਜੇਕਟ ਉਸਾਰਾਂਗੇ। ਹੁਣ ਮੈਥੋਡੇਮੋ ਆਬਜੇਕਟ ਦਾ ਇਸ ਨੂੰ ਨਾਮ ਦਿਓ ਐਮਡੀ ਨਿਊ ਮੈਥੋਡੇਮੋ ਪੈਰੇਂਥੀਸਿਸ ਸੇਮੀਕਾਲਨ। ਹੁਣ ਅਸੀਂ ਨਿਊ ਆਪਰੇਟਰ ਦੀ ਵਰਤੋ ਕਰਕੇ ਕਲਾਸ ਮੈਥੋਡੇਮੋ ਦਾ ਆਬਜੇਕਟ ਐਮਡੀ ਬਣਾਇਆ ਹੈ। ਹੁਣ ਡਿਸਪਲੇਮੈਸੇਜ ਮੇਥਡ ਨੂੰ ਕਾਲ ਕਰੋ। ਹੁਣ ਟਾਈਪ ਕਰੋ ਐਮਡੀ ਡੋਟ ਡਿਸਪਲੇਮੈਸੇਜ। ਡੋਟ ਆਪਰੇਟਰ ਦੀ ਵਰਤੋ ਮੇਥਡ ਨੂੰ ਕਾਲ ਕਰਨ ਲਈ ਕੀਤੀ ਜਾਂਦੀ ਹੈ। ਹੁਣ ਰਨ ਆਇਕਨ ਉੱਤੇ ਕਲਿਕ ਕਰਕੇ ਇਸ ਐਪਲੀਕੇਸ਼ਨ ਨੂੰ ਰਨ ਕਰੋ। ਅਸੀਂ ਕੰਸੋਲ ਉੱਤੇ ਹੇਲੋ ਮੈਥਡ ਆਉਟਪੁਟ ਵੇਖਦੇ ਹਾਂ। ਵੋਇਡ ਦੇ ਬਜਾਏ ਇੰਟੀਜਰ ਰਿਟਰਨ ਕਰੋ। ਹੁਣ ਟਾਈਪ ਕਰੋ ਇੰਟ ਅਤੇ ਮੇਥਡ ਪਬਲਿਕ ਬਣਾਓ ਜੋ ਕਿਤੇ ਵੀ ਐਕਸੇਸ ਹੁੰਦਾ ਹੈ। ਡਿਫਾਲਟ ਰੂਪ ਵਿੱਚ ਇਹ ਪ੍ਰਾਈਵੇਟ ਹੈ ਜੋ ਕੇਵਲ ਕਲਾਸ ਦੇ ਅੰਦਰ ਐਕਸੇਸ ਹੁੰਦਾ ਹੈ ਜਿੱਥੇ ਇਹ ਲਿਖਿਆ ਹੋਇਆ ਹੈ। ਹੁਣ ਮੇਥਡ ਵਿੱਚ ਟਾਈਪ ਕਰੋ ਰਿਟਰਨ 7 ਸੇਮੀਕਾਲਨ। ਯਾਦ ਰੱਖੋ ਅਸੀਂ ਮੇਥਡ ਵਿੱਚ ਰਿਟਰਨ ਸਟੇਟਮੇਂਟ ਸਾਰੀਆਂ ਸਟੇਟਮੇਂਟਸ ਦੇ ਅੰਤ ਵਿੱਚ ਲਿਖਦੇ ਹਾਂ ਕਿਉਂਕਿ ਰਿਟਰਨ ਸਟੇਟਮੇਂਟ ਦੇ ਬਾਅਦ ਕੋਈ ਵੀ ਹੋਰ ਸਟੇਟਮੇਂਟ ਨਹੀਂ ਚਲਦੀ। ਹੁਣ ਮੇਨ ਮੇਥਡ ਦੇ ਅੰਤ ਵਿੱਚ ਟਾਈਪ ਕਰੋ ਪ੍ਰਿੰਟ ਸਟੇਟਮੈਂਟ। ਹੁਣ ਟਾਈਪ ਕਰੋ ਸਿਸਟਮ ਡੋਟ ਆਉਟ ਡੋਟ ਪ੍ਰਿੰਟਲਨ ਪੈਰੇਂਥੀਸਿਸ ਵਿੱਚ ਅਸੀਂ ਮੇਥਡ ਨੂੰ ਕਾਲ ਕਰਾਂਗੇ। ਹੁਣ ਪੈਰੇਂਥੀਸਿਸ ਵਿੱਚ ਐਮਡੀ ਡੋਟ ਮੇਥਡ ਨੂੰ ਰੱਖੋ ਸੇਮੀਕਾਲਨ ਨੂੰ ਹਟਾਓ। ਇਹ ਮੇਥਡ ਦੀ ਰਿਟਰਨ ਵੈਲਿਊ ਨੂੰ ਪ੍ਰਿੰਟ ਕਰੇਗਾ। ਐਪਲੀਕੇਸ਼ਨ ਨੂੰ ਰਨ ਕਰੋ। ਅਸੀਂ ਆਉਟਪੁਟ ਵਿੱਚ ਵੇਖਦੇ ਹਾਂ ਵੈਲਿਊ 7 ਪ੍ਰਿੰਟ ਹੁੰਦੀ ਹੈ। ਹੁਣ ਅਸੀਂ ਹੋਰ ਮੇਥਡ ਲਿਖਾਂਗੇ ਅਤੇ ਇਸ ਮੇਥਡ ਨੂੰ ਡਿਸਪਲੇਮੈਸੇਜ ਵਿੱਚ ਕਾਲ ਕਰਾਂਗੇ। ਹੁਣ ਟਾਈਪ ਕਰੋ ਪਬਲਿਕ
void method name square parentheses ਵਿੱਚ int a। ਇੱਥੇ ਅਸੀਂ ਆਪਣੇ ਮੇਥਡ ਨੂੰ ਪੈਰਾਮੀਟਰ ਦੇ ਰੂਪ ਵਿੱਚ int a ਦੇ ਰਹੇ ਹਾਂ। ਹੁਣ ਕਰਲੀ ਬਰੈਕੇਟ ਵਿੱਚ ਟਾਈਪ ਕਰੋ ਸਿਸਟਮ ਡੋਟ ਆਉਟ ਡੋਟ ਪ੍ਰਿੰਟਲਨ ਪੈਰੇਂਥੀਸਿਸ ਵਿੱਚ a ਇੰਟੋ a। ਹੁਣ ਅਸੀਂ ਸਕੁਏਅਰ ਮੇਥਡ ਲਿਖਿਆ ਹੈ। ਉਹ ਇੰਟੀਜਰ ਦਾ ਸਕੁਏਅਰ ਦਿਖਾਏਗਾ ਜੋ ਪੈਰਾਮੀਟਰ ਵਿੱਚ ਦਿੱਤਾ ਗਿਆ ਹੈ। ਇਸ ਮੇਥਡ ਨੂੰ ਡਿਸਪਲੇਮੈਸੇਜ ਮੇਥਡ ਵਿੱਚ ਕਾਲ ਕਰੋ। ਹੁਣ ਟਾਈਪ ਕਰੋ ਸਕੁਏਅਰ ਪੈਰੇਂਥੀਸਿਸ ਵਿੱਚ ਇੱਕ ਇੰਟੀਜਰ 5 ਸੇਮੀਕੋਲਨ। ਇਸ ਐਪਲੀਕੇਸ਼ਨ ਨੂੰ ਰਨ ਕਰੋ। ਅਸੀਂ ਵੇਖਦੇ ਹਾਂ ਕਿ ਆਉਟਪੁਟ 5 ਦਾ ਵਰਗ ਦਿਖਾਇਆ ਗਿਆ ਹੈ ਜੋ 25 ਹੈ। ਹੁਣ ਐਪਲੀਕੇਸ਼ਨ ਦੇ ਫਲੋ ਨੂੰ ਸਮਝਦੇ ਹਾਂ। ਮੇਨ ਮੇਥਡ ਸ਼ੁਰੂਆਤੀ ਬਿੰਦੂ ਹੈ। ਮੇਨ ਮੇਥਡ ਵਿੱਚ ਅਸੀਂ ਪਹਿਲਾਂ ਡਿਸਪਲੇਮੈਸੇਜ ਨੂੰ ਕਾਲ ਕੀਤਾ ਹੈ। ਇਸ ਲਈ ਕੰਟਰੋਲ ਡਿਸਪਲੇਮੈਸੇਜ ਉੱਤੇ ਜਾਂਦਾ ਹੈ ਅਤੇ ਡਿਸਪਲੇਮੈਸੇਜ ਵਿੱਚ ਸਾਰੇ ਸਟੇਟਮੇਂਟ ਚਲਦੇ ਹਨ। ਪਹਿਲਾ ਪ੍ਰਿੰਟ ਸਟੇਟਮੇਂਟ ਹੈ। ਫਿਰ ਇਹ ਸਕੁਏਅਰ ਮੇਥਡ ਉੱਤੇ ਜਾਂਦਾ ਹੈ। ਫਿਰ ਕੰਟਰੋਲ ਸਕੁਏਅਰ ਮੇਥਡ ਉੱਤੇ ਚਲਾ ਜਾਂਦਾ ਹੈ। ਸਕੁਏਅਰ ਮੇਥਡ ਇੰਟੀਜਰ 5 ਲੈਂਦਾ ਹੈ ਅਤੇ ਇੰਟੀਜਰ ਦਾ ਵਰਗ 25 ਵਾਪਸ ਕਰਦਾ ਹੈ। ਫਿਰ ਕੰਟਰੋਲ ਡਿਸਪਲੇਮੈਸੇਜ ਉੱਤੇ ਵਾਪਸ ਜਾਂਦਾ ਹੈ ਅਤੇ ਇਹ ਵੈਲਿਊ 7 ਵਾਪਸ ਕਰਦਾ ਹੈ। ਫਿਰ ਕੰਟਰੋਲ ਮੇਨ ਫੰਕਸ਼ਨ ਉੱਤੇ ਵਾਪਸ ਜਾਂਦਾ ਹੈ। ਹਾਲਾਂਕਿ ਇੱਥੇ ਚੱਲਣ ਲਈ ਕੋਈ ਵੀ ਸਟੇਟਮੇਂਟ ਬਾਕੀ ਨਹੀਂ ਹੈ ਤਾਂ ਮੇਨ ਮੇਥਡ ਵਿੱਚ ਐਪਲੀਕੇਸ਼ਨ ਬਦਲਦਾ ਹੈ। ਹੁਣ ਸਟੈਟਿਕ ਦੇ ਰੂਪ ਵਿੱਚ ਡਿਸਪਲੇਮੈਸੇਜ ਬਣਾਓ। ਹੁਣ ਪਬਲਿਕ ਦੇ ਬਾਅਦ ਸਟੈਟਿਕ ਟਾਈਪ ਕਰੋ। ਅਸੀਂ ਵੇਖਦੇ ਹਾਂ ਕਿ ਅਸੀਂ ਸਟੈਟਿਕ ਮੇਥਡ ਵਿੱਚ ਨਾਨ ਸਟੈਟਿਕ ਮੇਥਡ ਕਾਲ ਨਹੀਂ ਕਰ ਸਕਦੇ ਹਾਂ। ਹੁਣ ਅਸੀਂ ਇਸ ਕਾਲ ਨੂੰ ਕਮੇਂਟ ਕਰਾਂਗੇ। ਕਿਉਂਕਿ ਮੇਨ ਮੇਥਡ ਇੱਕ ਸਟੈਟਿਕ ਮੇਥਡ ਹੈ ਤਾਂ ਅਸੀਂ ਇਸ ਦੇ ਅੰਦਰ ਸਟੈਟਿਕ ਡਿਸਪਲੇਮੈਸੇਜ ਕਾਲ ਕਰ ਸਕਦੇ ਹਾਂ। ਹੁਣ ਸਟੈਟਿਕ ਮੇਥਡ ਲਈ ਸਾਨੂੰ ਆਬਜੇਕਟ ਬਣਾਉਣ ਦੀ ਲੋੜ ਨਹੀਂ ਹੈ। ਇਸ ਲਈ ਅਸੀਂ ਆਬਜੇਕਟ ਕ੍ਰਿਏਸ਼ਨ ਨੂੰ ਕਮੇਂਟ ਕਰਾਂਗੇ ਅਤੇ ਅਸੀਂ ਐਮਡੀ ਡਿਲੀਟ ਕਰਾਂਗੇ। ਐਪਲੀਕੇਸ਼ਨ ਰਨ ਕਰੋ। ਅਸੀਂ ਆਉਟਪੁਟ ਵੇਖਦੇ ਹਾਂ ਹੇਲੋ ਮੈਥਡ ਅਤੇ 7। ਅਸੀਂ 25 ਨਹੀਂ ਵੇਖਦੇ ਕਿਉਂਕਿ ਅਸੀਂ ਸਕੁਏਅਰ ਮੇਥਡ ਲਈ ਕਾਲ ਨੂੰ ਕਮੇਂਟ ਕੀਤਾ ਹੈ। ਅਸੀਂ ਹੋਰ ਕਲਾਸ ਵਿੱਚੋਂ ਵੀ ਮੇਥਡ ਨੂੰ ਕਾਲ ਕਰ ਸਕਦੇ ਹਾਂ। ਇਸ ਲਈ ਮੈਂ ਇੱਕ ਕਲਾਸ ਡੇਮੋ ਬਣਾਇਆ ਹੈ। ਕਲਾਸ ਦੇ ਅੰਦਰ ਮੇਥਡ ਬਣਾਓ। ਇਸ ਲਈ ਟਾਈਪ ਕਰੋ ਪਬਲਿਕ ਵੋਇਡ ਸ਼ੋ ਪੈਰੇਂਥੀਸਿਸ ਏੰਟਰ ਕਰੋ। ਕਰਲੀ ਬਰੈਕੇਟ ਵਿੱਚ ਸਿਸਟਮ ਡੋਟ ਆਉਟ ਡੋਟ ਪ੍ਰਿੰਟਲਨ I am from other class। ਫਾਇਲ ਸੇਵ ਕਰੋ। ਮੈਥੋਡੇਮੋ ਕਲਾਸ ਉੱਤੇ ਵਾਪਸ ਜਾਓ। ਹੁਣ ਅਸੀਂ ਮੈਥੋਡੇਮੋ ਕਲਾਸ ਦੇ ਅੰਦਰ ਇਸ ਸ਼ੋ ਮੇਥਡ ਨੂੰ ਕਾਲ ਕਰਾਂਗੇ। ਇਸ ਲਈ ਸਾਨੂੰ ਕਲਾਸ ਡੇਮੋ ਦਾ ਆਬਜੇਕਟ ਬਣਾਉਣ ਦੀ ਲੋੜ ਹੈ ਕਿਉਂਕਿ ਸ਼ੋ ਮੇਥਡ ਕਲਾਸ ਡੇਮੋ ਨਾਲ ਸੰਬੰਧਿਤ ਹੈ। ਇਸ ਲਈ ਟਾਈਪ ਕਰੋ ਡੇਮੋ d ਨਿਊ ਡੇਮੋ ਪੈਰੇਂਥੀਸਿਸ ਸੇਮੀਕੋਲਨ। ਫਿਰ ਸ਼ੋ ਮੇਥਡ ਕਾਲ ਕਰੋ। ਇਸ ਐਪਲੀਕੇਸ਼ਨ ਨੂੰ ਰਨ ਕਰੋ। ਅਸੀਂ ਕੰਸੋਲ ਉੱਤੇ ਵੇਖਦੇ ਹਾਂ I am
from other class। ਇਸ ਤਰ੍ਹਾਂ ਨਾਲ ਜਾਵਾ ਵਿੱਚ ਮੇਥਡਸ ਦੀ ਵਰਤੋ ਕੀਤੀ ਜਾਂਦੀ ਹੈ। ਮੇਥਡ ਨੇਮ ਅਤੇ ਪੈਰਾਮੀਟਰਸ ਮੇਥਡ ਦਾ ਸਿਗਨੇਚਰ ਬਣਾਉਂਦੇ ਹਨ, ਜਦੋਂ ਕਿ ਕਰਲੀ ਬਰੈਕੇਟਸ ਅਤੇ ਸਟੇਟਮੇਂਟ ਮੇਥਡ ਦਾ ਢਾਂਚਾ ਬਣਾਉਂਦੇ ਹਨ। ਇਸ ਟਿਊਟੋਰਿਅਲ ਵਿੱਚ ਅਸੀਂ ਸਿੱਖਿਆ ਮੇਥਡ ਬਣਾਉਣਾ, ਮੇਥਡ ਕਾਲ ਕਰਨਾ ਅਤੇ ਮੇਥਡਸ ਦੇ ਵੱਖ-ਵੱਖ ਸਿਗਨੇਚਰਸ। ਸੇਲ੍ਫ਼ ਅਸੇਸਮੇੰਟ ਲਈ ਇੱਕ ਮੇਥਡ ਬਣਾਓ ਜੋ ਕਿ ਇੱਕ ਇੰਟੀਜਰ ਦੇ ਕਿਊਬ ਨੂੰ ਪ੍ਰਿੰਟ ਕਰੇ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਦੇ ਬਾਰੇ ਜਿਆਦਾ ਜਾਣਨ ਲਈ ਇਸ ਲਿੰਕ ਉੱਤੇ ਉਪਲੱਬਧ ਵੀਡੀਓ ਵੇਖੋ। ਇਹ ਸਪੋਕਨ ਟਿਊਟੋਰਿਅਲ ਪ੍ਰੋਜੇਕਟ ਨੂੰ ਸਾਰਾਂਸ਼ਿਤ ਕਰਦਾ ਹੈ। ਜੇਕਰ ਤੁਹਾਡੇ ਕੋਲ ਚੰਗੀ ਬੈਂਡਵਿਡਥ ਨਹੀਂ ਹੈ ਤਾਂ ਤੁਸੀਂ ਇਸਨੂੰ ਡਾਉਨਲੋਡ ਕਰਕੇ ਵੀ ਵੇਖ ਸਕਦੇ ਹੋ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਟੀਮ ਸਪੋਕਨ ਟਿਊਟੋਰਿਅਲਸ ਦੀ ਵਰਤੋ ਕਰਕੇ ਵਰਕਸ਼ਾਪਾਂ ਲਗਾਉਂਦੀ ਹੈ। ਆਨਲਾਈਨ ਟੈਸਟ ਪਾਸ ਕਰਨ ਵਾਲਿਆਂ ਨੂੰ ਸਰਟੀਫਿਕੇਟ ਵੀ ਦਿੱਤੇ ਜਾਂਦੇ ਹਨ। ਜਿਆਦਾ ਜਾਣਕਾਰੀ ਲਈ contact@spoken-tutorial.org ਉੱਤੇ ਲਿਖੋ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਟਾਕ ਟੂ ਅ ਟੀਚਰ ਪ੍ਰੋਜੇਕਟ ਦਾ ਹਿੱਸਾ ਹੈ। ਇਹ ਭਾਰਤ ਸਰਕਾਰ ਦੀ ਐਮਐਚਆਰਡੀ ਦੇ ਰਾਸ਼ਟਰੀ ਸਾਖਰਤਾ ਮਿਸ਼ਨ ਥ੍ਰੋ ਆਈਸੀਟੀ ਰਾਹੀਂ ਸੁਪੋਰਟ ਕੀਤਾ ਗਿਆ ਹੈ। ਇਸ ਮਿਸ਼ਨ ਉੱਤੇ ਜਿਆਦਾ ਜਾਣਕਾਰੀ ਇਸ ਲਿੰਕ ਉੱਤੇ ਉਪਲੱਬਧ ਹੈ। ਹੁਣ ਅਸੀਂ ਇਸ ਟਿਊਟੋਰਿਅਲ ਦੇ ਅੰਤ ਵਿੱਚ ਆ ਗਏ ਹਾਂ। ਇਹ ਸਕਰਿਪਟ ਹਰਮੀਤ ਸੰਧੂ ਦੁਆਰਾ ਅਨੁਵਾਦਿਤ ਹੈ। ਆਈਆਈਟੀ ਬੰਬੇ ਵੱਲੋਂ ਮੈਂ ਹੁਣ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਧੰਨਵਾਦ।